ਮੇਜਰ ਸਿੰਘ ਸਾਰਾ ਸੁਖਦੇਵ ਸਿੰਘ ਬੀਪੀਓ ਪਠਾਲਾ ਕੈਟਲ ਸੰਗਰੂਰ ਸੀਲ ਮਰੇਕੋਲੇ ਜੇ ਤੁਸੀਂ ਆਰਟੀ ਹਰਬਲ ਕੋਟਰ ਕਿਹੜੇ ਫਸਲ ਦੇ ਵਿੱਚ ਪਾਈਏ ਤੁਹਾਨੂੰ ਕੀ ਰਿਜ਼ਲਟ ਮਿਲਿਆ ਜੀ ਸਾਨੂੰ ਰਿਜ਼ਲਟ ਬਹੁਤ ਵਧੀਆ ਮਿਲਿਆ ਜੀ ਇੱਕ ਇਸ ਝੋਨੇ ਦੇ ਵਿੱਚ ਪਾਈਏ ਜੀ ਅਸੀਂ ਆਰਟੀਆਈ ਦਵਾਈ ਜਿਹੜੀ ਤੇ ਅਸੀਂ ਗੁਰੂ ਨਾਨਕ ਜਿਹੜਾ ਸਟੋਰ ਵਾਲੇ ਆਪਣੇ ਹੈਗੇ ਨੇ ਮਾਹਮਦਪੁਰ ਵਾਲੇ ਬਰੇਕ ਕੋਲੇ ਫਾਟਕਾਂ ਦੇ ਨਾਲ ਉਹਨਾਂ ਤੋਂ ਖਰੀਦੇ ਇਹਦੇ ਸਾਨੂੰ ਕੀ ਰਿਜ਼ਲਟ ਮਿਲਿਆ ਜੀ ਰਿਜ਼ਲਟ ਦਾ ਬਹੁਤ ਵਧੀਆ ਮਿਲਿਆ ਡੀਏਪੀ ਦੇ ਮੁਕਾਬਲੇ ਜਿਹੜੀ ਬਹੁਤ ਹੀ ਜ਼ਿਆਦਾ ਰਿਜ਼ਲਟ ਵਧੀਆ ਮਿਲਿਆ ਜਿਹੜੇ ਖੇਤਾਂ ਵਿੱਚ ਹਾਂ ਅਸੀਂ ਦੂਸਰੇ ਖੇਤ ਦੇ ਵਿੱਚ ਡੀਏਪੀ ਪਾਇਆਗਾ ਔਰ ਦੂਜੇ ਖੇਤ ਦੇ ਜਿਹੜੇ ਵਿੱਚ ਆਰਟੀਆਈ ਦਵਾਈ ਪਾਈ ਹੈ ਅਸੀਂ ਉਹਦਾ ਰਿਜ਼ਲਟ ਜਾਣੀ ਉਹਦੇ ਨਾਲ 1.5% ਜ਼ਿਆਦਾ ਹੀ ਹੈਗਾ ਡੀਏਪੀ ਨਾਲ ਜਾਣੀ ਹਾਂ 1.5% ਡੀਏਪੀ ਨਾਲ ਜ਼ਿਆਦਾ ਕੀ ਤੁਸੀਂ ਆਉਣ ਵਾਲੀਆਂ ਫਸਲਾਂ ਦੇ ਵਿੱਚ हाँ जी हाँ आने वाले समय के जो भी अभी झोने तो बाद कणक बीजेंगे या जौ बीजेंगे असं यदा पूरा तजर्बा होर भी करके देखा भी एक किला छड़ के देखा भी वो की वध निकलते की घट निकल जाने साढ़े हिसाब न जो आर टी जो झोने के पाए बहुत ज़्यादा रिजल्ट वधिया निकल बाकी इलावा होर होर किसानों सारे किसान भीरों मैं यही सुझाव दिना भी आने वाले समय के बदलाव करिए आप यूरिया घटाइए डी ए पी घटाइए और आर टी आई जो कि सेहत लई भी मतलब चंगी हैगी और आने वाले समय लिए आप आर टी मतलब मैं आने वाले समय एक या दो एकड़ अपनी जो कणक बीजूंगा वो बिना रेह रहत बीजूंगा। बहुत धन्यवाद।